ਸਾਰੇ ਵੀਰਾਂ ਦਾ ਸਵਾਗਤ ਹੈ ਜੀ। A to Z ਤੁਹਾਡਾ ਕਾਰ ਬਾਜ਼ਾਰ 'ਚ ਨੌਰਥ ਸਾਈਡ 'ਚ ਨੀਅਰ ਪੈਟਰੋਲ ਪੰਪ ਹੈ ਜੀ। ਸਾਡੇ ਨਾਲ ਸੰਪਰਕ ਕਰ ਲਿਓ। ਅਤੇ ਤੁਹਾਨੂੰ ਅੱਜ ਕਾਰ ਦਿਖਾ ਰਹੇ ਇੱਕ ਵੈਗਨਾਰ 2008 ਮਾਡਲ ਹੈ। ਲਾਸਟ ਦੀ ਪੈਟਰੋਲ CNG ਹੈ। ਵੈਲ ਮੇਨਟੇਨ ਕਾਰ ਹੈ ਜੀ। ਜਿਹੜੇ ਵੀਰਾਂ ਨੇ ਲੈਣੀ ਹੋਵੇ ਸਾਡੇ ਨਾਲ ਸੰਪਰਕ ਕਰ ਲੈਣ। ਉਹਨੂੰ ਸਾਨੂੰ ਸਸਤੀ ਕਾਰ ਹੈ, ਸਾਨੂੰ ਵਧੀਆ ਕਾਰ, ਕੋਈ 1 ਰੁਪਏ ਦਾ ਖਰਚਾ ਨਹੀਂ ਕਾਰ ਦੇ ਵਿੱਚ। ਅਤੇ NOC ਅਸੀਂ ਨਾਲ ਦੇਵਾਂਗੇ। ਸਾਰੀ ਕਾਰ ਤੁਹਾਨੂੰ 1 ਲੱਖ ਰੁਪਏ ਦੀ ਕਾਰ ਦੇ ਦਾਂਗੇ। ਪੈਟਰੋਲ CNG ਹੈ। NOC ਨਾਲ ਦੇਵਾਂਗੇ। 1 ਸਾਲ ਦਾ ਇੰਸ਼ੋਰੈਂਸ ਹੈਗਾ ਜੀ ਨਾਲ।